ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਜਿਵੇਂ ਕਿ ਅੱਜ ਅਸੀਂ ਸ਼ਹਿਰ ਪਟਿਆਲਾ ਦੇ ਵਿੱਚ ਪਹੁੰਚੇ ਆ ਜਿੱਥੇ ਕਿ ਅੱਜ ਆਪਾਂ ਗੱਲਬਾਤ ਸਾਂਝੀ ਕਰਦੇ ਆਮ ਜਨਤਾ ਨਾਲ ਜਿੱਥੇ ਕਿ ਅੱਜ ਆਪਾਂ ਇਹਨਾਂ ਨਾਲ ਗੱਲਾਂ ਕਰਾਂਗੇ ਕੁਝ ਸੱਚੀਆਂ ਕੁਝ ਮਿੱਠੀਆਂ ਤੇ ਕੁਝ ਖੱਟੀਆਂ ਆਓ ਆਪਾਂ ਗੱਲਬਾਤ ਸਾਂਝੀ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਸਰ ਜਿਵੇਂ ਕਿ ਆਪਾਂ ਗੱਲਬਾਤ ਕਰਨੀ ਆ ਜੇ ਪ੍ਰਾਈਵੇਟ ਸਕੂਲਾਂ ਬਾਰੇ ਜਿੱਥੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇਖਿਆ ਜਾ ਰਿਹਾ ਬੱਚਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਵਧਾਈਆਂ ਜਾ ਰਹੀਆਂ ਕੀ ਸਹੀ ਕੀਤਾ ਜਾ ਰਿਹਾ ਮੈਂ ਤਾਂ ਕਹਾਂ ਜੀ ਫੀਸ ਵਧਾਉਣ ਦੀ ਤਾਂ ਮਤਲਬ ਬਹੁਤ ਦੂਰ ਦੀ ਗੱਲ ਵੀ ਬੱਚਿਆਂ ਨੂੰ ਜੇ ਅਗਰ ਸਿਖਲਾਈ ਦੇਣੀ ਅੱਛੀ ਤਾਂ ਫੀਸਾਂ ਵਧਾਉਣਾ ਦੂਰ ਕੋਸ਼ਿਸ਼ ਕਰੋ ਜਿੰਨਾ ਘੱਟ ਤੋਂ ਘੱਟ ਹੋਵੇ ਵੀ ਆਪਣਾ ਜੇ ਬੱਚਿਆਂ ਦਾ ਫਿਊਚਰ ਬਣਾਉਣਾ ਚਾਹੁੰਦੇ ਹੋ ਤੁਸੀਂ ਦੇਸ਼ ਦਾ ਫਿਊਚਰ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਘੱਟ ਤੋਂ ਘੱਟ ਵਿੱਚ ਫੀਸ ਵਿੱਚ ਮਤਲਬ ਅੱਛੀ ਸਿਖਲਾਈ ਦਿਓਗੇ ਤਾਂ ਉਹ ਤੁਹਾਡਾ ਫਿਊਚਰ ਬਣੇਗਾ ਦੇਸ਼ ਦਾ ਫਿਊਚਰ ਬਣੇਗਾ ਇਨ ਫਿਊਚਰ ਵਿੱਚ ਜੇਕਰ ਕੁਝ ਬਣੇਗਾ ਉਹ ਸਕੂਲ ਦਾ ਨਾਮ ਰੋਸ਼ਨ ਹੋਏਗਾ ਕਿ ਵੀ ਸਕੂਲ 'ਚ ਬੱਚਾ ਪੜ੍ਹ ਕੇ ਗਿਆ ਅਤੇ ਮੈਂ ਨਹੀਂ ਚਾਹਾਂਗਾ ਵੀ ਕਦੇ ਵੀ ਮਤਲਬ ਫੀਸ ਉਹ ਆਪਣੇ ਵੱਲ ਇਵੇਂ ਵਧਾਈ ਜਾ ਰਹੇ ਹਾਂ ਕਿ ਵੀ ਮਤਲਬ ਕੋਈ ਸਰਕਾਰ ਵੱਲੋਂ ਨਹੀਂ ਦਬਾਅ ਪਾ ਕੇ ਕਿ ਵੀ ਕਿਸੇ ਪਾਸੋਂ ਨਹੀਂ ਉਹ ਕਿਸੇ ਦੀ ਟੈਨਸ਼ਨ ਨਾ ਲੈਂਦੇ ਹੋਏ ਅਗਰ ਕੱਲ੍ਹ ਨੂੰ ਕੋਈ ਅਗਰ ਉਹਨਾਂ ਨੂੰ ਕਿਹਾ ਜਾਂਦਾ ਨਾ ਕਿ ਹਾਂ ਵੀ ਫੀਸ ਘਟਾਓ ਜਾਂ ਕੁਛ ਹੈ ਉਹ ਬਸ ਡਾਇਰੈਕਟਲੀ ਆਪਣੇ ਬੱਚੇ ਨੂੰ ਘਟਾ ਕੇ ਕਿਤੇ ਹੋਰ ਲਗਾ ਲਓ ਵੀ ਅਸੀਂ ਨਹੀਂ ਘਟਾਉਣੀ ਜਾਂ ਕੁਛ ਹੈ ਉਹ ਜਦੋਂ ਦੇਖਦੇ ਹਾਂ ਕਿ ਪੇਰੈਂਟਸ ਕਿ ਨਹੀਂ ਵੀ ਬੱਚਾ ਸਾਡਾ ਇੱਥੇ ਪੜ੍ਹ ਰਿਹਾ ਆਪਣੇ ਬੱਚੇ ਦੇ ਫਿਊਚਰ ਲਈ ਉਹ ਮਤਲਬ ਇੱਕ ਨਿਮਾਣਾ ਜਿਹਾ ਹੋ ਕੇ ਫੀਸ ਪੇ ਕਰੀ ਜਾ ਰਿਹਾ ਜਦਕਿ ਚਾਹੀਦਾ ਨਹੀਂ ਕਿ ਵੀ ਉਹਨਾਂ ਨੂੰ ਫੀਸ ਵਧਾਉਣੀ ਇੱਕ ਹੋਰ ਜਿਹੜੀ ਮਤਲਬ ਹਰ ਸਾਲ ਨਿਊ ਐਡਮਿਸ਼ਨ ਲਈ ਜਾਂਦੀ ਹੈ ਉਹ ਵੀ ਮੈਂ ਚਾਹਾਂਗਾ ਨਹੀਂ ਲੈਣੀ ਚਾਹੀਦੀ ਗਲਤ ਨਹੀਂ ਬਹੁਤ ਗਲਤ ਹੋ ਰਿਹਾ ਸਰ ਇਸ ਲਈ ਤੁਸੀਂ ਪ੍ਰਸ਼ਾਸਨ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਮੈਂ ਤਾਂ ਕਹਾਂਗਾ ਜਿਵੇਂ ਦਿੱਲੀ ਵਿੱਚ ਕੇਜਰੀਵਾਲ ਜੀ ਨੇ ਇੱਕ ਸਕੂਲ ਖੋਲ੍ਹਿਆ ਵੀ ਜਿਹੜੇ ਕੈਮਰਿਆਂ ਵਿੱਚ ਮਤਲਬ ਹਰ ਚੀਜ਼ ਮਤਲਬ ਉਸ 'ਚ ਟੀਚਰ ਵੀ ਬੱਚਿਆਂ ਨੂੰ ਅੱਛੀ ਸਿਖਲਾਈ ਦੇਗਾ ਬੱਚਾ ਵੀ ਕੋਸ਼ਿਸ਼ ਕਰੇਗਾ ਵੀ ਸਾਡੇ ਕੈਮਰੇ ਲੱਗੇ ਪਏ ਆ ਵੀ ਅੱਛੇ ਤੋਂ ਅੱਛੀ ਮਤਲਬ ਸਟੱਡੀ ਕਰੀ ਹੈ ਵੀ ਉਹ ਦੇਖ ਰੇਖ ਮਤਲਬ ਕਿਸ ਹਿਸਾਬ ਸਿਰ ਹੋ ਗਿਆ ਪੂਰਾ ਮਤਲਬ ਛਿਕੰਜੇ ਵਿੱਚ ਆ ਕੇ ਬੱਚਾ ਵੀ ਮਤਲਬ ਅੱਛਾ ਸਟੱਡੀ ਕਰੇਗਾ ਟੀਚਰਸ ਵੀ ਦੇਗਾ ਮੈਂ ਚਾਹਾਂਗਾ ਹਰੇਕ ਮਤਲਬ ਸਟੇਟ ਵਿੱਚ ਹਰੇਕ ਸਟੇਟ ਕੀ ਹਰੇਕ ਸ਼ਹਿਰ ਵਿੱਚ ਵੀ ਪਿੰਡਾਂ ਵਿੱਚ ਵੀ ਜਦੋਂ ਕਿ ਐਵੇਂ ਦੇ ਸਕੂਲ ਹੋਣੇ ਚਾਹੀਦੇ ਆ ਜਿਸ ਕਰਕੇ ਵੀ ਬੱਚਿਆਂ ਨੂੰ ਅੱਛੀ ਸਿਖਲਾਈ ਮਿਲੇ ਬੱਚਿਆਂ ਦਾ ਫਿਊਚਰ ਦੇਸ਼ ਦਾ ਫਿਊਚਰ ਸ਼ਹਿਰ ਦਾ ਫਿਊਚਰ ਹਰੇਕ ਜਿਹੜਾ ਆਉਣ ਵਾਲਾ ਟਾਈਮ ਬੱਚਾ ਕੁਝ ਅੱਛਾ ਸਟੱਡੀ ਕਰਕੇ ਕੁਝ ਬਣੇਗਾ ਉਹ ਦੇਸ਼ ਨੂੰ ਹੀ ਕਾਮਯਾਬ ਕਰੇਗਾ ਹੁਣ ਫੋਰਨ ਵਿੱਚ ਆਪਾਂ ਜੇ ਕਹਿੰਦੇ ਹਾਂ ਕਿ ਵੀ ਮਤਲਬ ਬੱਚਾ ਇਹ ਕਰ ਰਿਹਾ ਮਤਲਬ ਬਹੁਤ ਹਾਈ ਲੈਵਲ ਤੱਕ ਜਾ ਰਿਹਾ ਜਾਂ ਦੇਸ਼ ਉਹਨਾਂ ਦਾ ਜਿਹੜਾ ਕਾਮਯਾਬ ਹੋ ਰਿਹਾ ਉਹ ਕਾਮਯਾਬੀ ਦਾ ਕਾਰਨ ਹੀ ਇਹ ਹੀ ਹੈ ਵੀ ਉਹ ਬੱਚਿਆਂ ਨੂੰ ਕੀ ਹੈ ਬੱਚੇ ਨੂੰ ਅੱਗੇ ਲੈ ਕੇ ਆਉਣਗੇ ਉਹਨਾਂ ਦੀ 18 ਸਾਲ ਤੱਕ ਸਟੱਡੀ ਬਿਲਕੁਲ ਫ੍ਰੀ ਹੈ ਡੈਂਟਲਿਸਟ ਹਰੇਕ ਖਰਚਾ ਸਰਕਾਰ ਦਾ ਖਰਚਾ ਹੈ ਉਹ ਕਿਸ 'ਚ ਆ ਜਾਂਦਾ ਦੇਸ਼ ਦੇ ਫਿਊਚਰ ਵਿੱਚ ਹੁਣ ਜੇ ਅਗਰ ਉਹ ਸੇਮ ਡਿਟੋ ਇੱਥੇ ਹੋਏਗਾ ਤਾਂ ਸਾਡਾ ਦੇਸ਼ ਕਾਮਯਾਬ ਹੋਏਗਾ ਸਰਕਾਰਾਂ ਕਹਿ ਤਾਂ ਦਿੰਦੀਆਂ ਕਿ ਵੀ ਅਸੀਂ ਮਤਲਬ ਦੇਸ਼ ਬਣਾਉਣਾ ਦੇਸ਼ ਨੂੰ ਅੱਗੇ ਵਧਾਉਣਾ ਇਹ ਕਰਨਾ ਉਹ ਕਰਨਾ ਉਹ ਇਵੇਂ ਨਹੀਂ ਹੋਏਗਾ ਪਹਿਲਾਂ ਤੁਸੀਂ ਫਿਊਚਰ ਬਣਾਉਣ ਲਈ ਇਹ ਸੋਚੋ ਜਿਹੜਾ ਮਤਲਬ ਦਿਮਾਗ ਤੇਜ਼ ਹੋਏਗਾ ਤਾਂ ਦੇਸ਼ ਆਪਣੇ ਆਪ ਤੇਜ਼ ਹੋਏਗਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਸਰ ਜਿਵੇਂ ਕਿ ਅੱਜ ਆਪਾਂ ਪੰਜਾਬ ਬਾਰੇ ਗੱਲ ਕਰਨੀ ਆ ਪੰਜਾਬ ਦੇ ਵਿੱਚ ਰਹਿ ਰਹੇ ਹੋ ਤੁਸੀਂ ਕਿ ਪੰਜਾਬ ਬਾਰੇ ਤੁਸੀਂ ਕਿੰਨੀ ਕੁ ਨੌਲੇਜ ਰੱਖਦੇ ਜਿਵੇਂ ਕਿ ਪੰਜਾਬ ਵਿੱਚ ਆਪਣੇ ਸਭ ਤੋਂ ਪਹਿਲੀ ਮਾਤਰ ਭਾਸ਼ਾ ਕਿਹੜੀ ਮੰਨੀ ਗਈ ਹੈ ਜੀ ਪੰਜਾਬੀ ਹੈ ਜੀ ਪਹਿਲੀ ਭਾਸ਼ਾ ਜੀ ਸਰ ਇਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ ਹੈ ਜੀ ਪਹਿਲਾਂ ਊੜਾੜਾ ਆਉਂਦਾ ਜੀ ਊੜਿਆੜੇ ਦੇ ਅਕਸ਼ਰ ਕਿੰਨੇ ਹੁੰਦੇ ਨੇ ਸਰ 35 ਹੁੰਦੇ ਨੇ ਜੀ ਕੀ ਸਰ ਦੋ ਅਕਸ਼ਰ ਸੁਣਾ ਸਕਦੇ ਹੋ ਊੜਾੜਾ ਈੜੀ ਸਸਾਈ ਸਤਿ ਸ਼੍ਰੀ ਅਕਾਲ ਸਰ ਹੈਲੋ ਸਰ ਜਿਵੇਂ ਕਿ ਆਪਾਂ ਅੱਜ ਗੱਲ ਕਰਨੀ ਹੈ ਸਰਕਾਰੀ ਸਕੂਲਾਂ ਦੇ ਬਾਰੇ ਜਿੱਥੇ ਦੇਖਿਆ ਜਾ ਰਿਹਾ ਸਰਕਾਰੀ ਸਕੂਲਾਂ ਦੇ ਵਿੱਚ ਸਰ ਬੱਚਿਆਂ ਨੂੰ ਹਟਾ ਕੇ ਪ੍ਰਾਈਵੇਟ ਸਕੂਲ 'ਚ ਲਗਾਇਆ ਜਾ ਰਿਹਾ ਇਸ ਦਾ ਕੀ ਕਾਰਨ ਹੈ ਜੀ ਇਹਦਾ ਕਾਰਨ ਹੈ ਜੀ ਸਕੂਲਾਂ 'ਚ ਪੜ੍ਹਾਈ ਨਹੀਂ ਹੋ ਰਹੀ ਅਤੇ ਇਸ ਕਾਰਨ ਅਸੀਂ ਸਰਕਾਰੀ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਉਹ ਆਪਣੇ ਬੱਚਿਆਂ ਨੂੰ ਧਿਆਨ ਰੱਖੋ ਅਤੇ ਉਹ ਸਰਕਾਰੀ ਸਕੂਲਾਂ ਪੜ੍ਹਾਈ ਨਹੀਂ ਹੋ ਰਹੀ ਅਤੇ ਉਹਨਾਂ ਟੀਚਰਾਂ ਨੂੰ ਜਿਹੜਾ ਧਿਆਨ ਨਾਲ ਨਹੀਂ ਸਰ ਇਸ ਲਈ ਤੁਸੀਂ ਪ੍ਰਸ਼ਾਸਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਮੈਂ ਪ੍ਰਸ਼ਾਸਨ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੇ ਸਰਕਾਰ ਆਪਣੇ ਸਕੂਲਾਂ ਦਾ ਧਿਆਨ ਰੱਖੇ ਅਤੇ ਬੱਚਿਆਂ ਦੀ ਪੜ੍ਹਾਈ ਵੱਲ ਸਿੱਧਾ ਧਿਆਨ ਦਿੱਤਾ ਜਾ ਰਿਹਾ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਰ ਜਿਵੇਂ ਕਿ ਅੱਜ ਆਪਾਂ ਗੱਲ ਕਰਨੀ ਆ ਪ੍ਰਾਈਵੇਟ ਸਕੂਲਾਂ ਦੇ ਬਾਰੇ ਜਿੱਥੇ ਦੇਖਿਆ ਜਾ ਰਿਹਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਬਹੁਤ ਜ਼ਿਆਦਾ ਵਧਾਈਆਂ ਜਾ ਰਹੀਆਂ ਕਿ ਇਹ ਸਹੀ ਫੈਸਲਾ ਲਿੱਤਾ ਜਾ ਰਿਹਾ ਗਲਤ ਲਿੱਤਾ ਜਾ ਰਿਹਾ ਜੀ ਇਹ ਅਸਲ ਜੀ ਪ੍ਰਾਈਵੇਟ ਬੰਦਾ ਹੁਣ ਦੇਖੋ ਜਿਵੇਂ ਕੋਠੀਆਂ ਵਾਲੇ ਵੱਡੇ ਹੈਗੇ ਇਹ ਤਾਂ ਮਤਲਬ ਪ੍ਰਾਈਵੇਟ 'ਚ ਪੜ੍ਹਾ ਕੇ ਰਾਜੀ ਹੈ ਹੁਣ ਜਿਵੇਂ ਛੋਟਾ ਬੰਦਾ ਹੈਗਾ ਜਿਹਦੇ ਕੋਲ ਨਹੀਂ ਪੜ੍ਹਾ ਸਕਦਾ ਪ੍ਰਾਈਵੇਟ ਉਹ ਸਰਕਾਰੀ 'ਚ ਪਾਉਂਦਾ ਹੈਗਾ ਹੁਣ ਸਰਕਾਰੀ 'ਚ ਇਹ ਮੈਡਮਾਂ ਹੈਗੀਆਂ ਸਵੇਰੇ ਆਉਣਗੀਆਂ 9-10 ਵਜੇ ਆਉਣਗੀਆਂ ਸਾਰੀ ਮੀਟਿੰਗ ਬਣਾ ਕੇ ਬਹਿ ਜਾਣਗੀਆਂ 10 ਵਜੇ ਉੱਠਣਗੀਆਂ ਬੋਰਡ 'ਤੇ ਲਿਖ ਦੇਣਗੀਆਂ ਬੱਚਾ ਵੀ ਬੱਚਾ ਹੁਣ ਛੋਟਾ ਬੱਚਾ 5-6 ਸਾਲ ਦਾ ਬੱਚਾ ਉਹਨੂੰ ਕੀ ਪਤਾ ਕੀ ਲਿਖਿਆ ਕੀ ਨਹੀਂ ਉਹਨੂੰ ਦੱਸਣਾ ਚਾਹੀਦਾ ਬੱਚੇ ਇੱਦਾਂ ਲਿਖਣਾ ਇਹ ਜਿੱਥੇ ਹੁਣ ਜਿਵੇਂ ਸਿਵਲ ਲਾਈਨ ਸਕੂਲ ਹੈਗਾ ਇਹ ਮਾਡਰਨ ਟਾਊਨ 'ਚ ਹੈਗਾ ਇੱਧਰ ਛੋਟੇ ਕੀ ਕਹਿੰਦੇ ਇਹਨੂੰ 22 ਨੰਬਰ ਹੁਣ ਛੋਟੇ ਬੱਚੇ ਉਹ ਘੱਟੋ ਇੱਕ ਕਲਾਸ 40-50 ਬੱਚਾ ਹੈਗਾ ਹੁਣ ਛੋਟਾ ਬੱਚਾ 6-7 ਸਾਲ ਦਾ ਉਹਨੂੰ ਕਿੱਥੇ ਦੇਖਿਆ ਵੱਡੇ ਬੱਚੇ ਤਾਂ ਅੱਗੇ ਬਹਿ ਜਾਂਦੇ ਹੈਗੇ ਛੋਟੇ ਬੱਚੇ ਪਿੱਛੇ ਬਹਿ ਜਾਂਦੇ ਹੁਣ ਅੱਗੇ ਬੋਰਡ 'ਤੇ ਉਹ ਲਿਖ ਦੇਣਗੀਆਂ ਇੱਕ ਵਾਰੀ ਬਸ ਉਹਦੇ ਬਾਅਦ ਤਾਂ ਮੁੜ ਕੇ ਦੇਖਦੇ ਬੱਚੇ ਕੀ ਲਿਖ ਰਹੇ ਕੀ ਨਹੀਂ ਲਿਖ ਰਹੇ ਹੈਗੇ ਹੁਣ ਜਿਵੇਂ ਸਰਕਾਰ ਕਹਿੰਦੀ 10ਵੀਂ ਕਲਾਸ ਤੱਕ ਬੱਚਾ ਕੋਈ ਫੇਲ ਨਹੀਂ ਕਰਨਾ ਹੈ ਭਾਵੇਂ ਉਹਨੂੰ ਆਉਂਦਾ ਨਹੀਂ ਆਉਂਦਾ ਕੋਈ ਫੇਲ ਨਹੀਂ ਕਰਨਾ ਹੁਣ ਬੱਚੇ ਨੂੰ ਵਿਚਕਾਰ ਜੇ ਆਉਗੇ ਨੇ 5ਵੀਂ ਛੁੱਟੀਆਂ ਤੋਂ 10ਵੀਂ ਤੋਂ ਉਹਦਾ
इस तो चंगा हुण बंदे बच्चा ना पढ़ाए वही ठीक है। प्राइवेट तो प्राइवेट सरकारी स्कूल पढ़ाई बहुत ज्यादा सरकारी स्कूल क्यों नहीं टीचर पढ़ा के राजी असी सरकारी स्कूल पढ़े तो अज इत पहुंचे जिनी सरकारी स्कूल च पढ़ाई है इन प्राइवेट स्कूलों च नहीं हैगी सिर्फ पैसे की बदौलत आ। मेरे भाभी जी के मुंडे पढ़े उन्होंने 51,000 रुपए 6 महीनों का भरया 51,000 रुपए अगले 6 महीनों का भरेंगे क्यों तो सरकारी स्कूलों च पढ़ाई नहीं हैगी। तुसीं सरकारी स्कूल च जाके देखो जिनी सरकारी स्कूल च पढ़ाई इन प्राइवेट स्कूल च नहीं हैगी। सत श्री अकाल जी अज आप गल करने सरकारी ते प्राइवेट स्कूलों बारे जिवें कि देखिया जा सरकारी स्कूलों के बच्चों को हटा के प्राइवेट स्कूल के लगाया जा रहा इसका की कारण है जी। इसका कारण यह है कि एक तो सरकारी स्कूल टीचर उन्ने रिस्पोंसीबल नहीं है असी देखते हैं वो अपने ही बच्चे अपने स्कूल क्यों नहीं पढ़ाते वो अपने बच्चे दूसरे स्कूलों क्यों पाते हैं जी। वो कॉन्फिडेंट है कि साड़ी असी स्टडी अच्छी करवाने असी एबल हैं ये सब करन दे फिर भी वो अपने बच्चे क्यों दूजे स्कूल प्राइवेट स्कूल पाते हैं वो आप रिजल्ट अपना डाउन करते हैं जिवें मैंने देखा जा रहा प्राइवेट स्कूलों के एडमिशन फीसा वधाई जा रहे हैं कि फैसला सही लिता जा रहा है या गलत लिता जा रहा है। सही हर साल एडमिशन फीस नहीं होनी चाहिए सिर्फ उन्नी क वधाण जिन्ने क टैक्स लगते हैं खर्चे वधदे उन्नी क वधा लैन जायज़ है पर जो 10% खर्चे पैंदे आ तो 30% फीस वधदी है वह नजायज़। इसलिए मैम तुसीं प्रशासन को सुनेहा देना चाहोगे? प्रशासन नूं सुनेहा वो थोड़ा जिहा स्टैप लवे कोई क्योंकि आम जिहड़ी मीडियम जनरेशन है मीडियम टका है उन्होंने बच्चों से उन्होंने लैवल का बहुत फर्क पैंदा क्योंकि एजुकेशन कॉस्टली इन्नी हो चुकी है पढ़ाना हर माँ बाप चाहता है जॉब्स अगे है नहीं उन्होंने कितों कढ़ने हैं इतों देना है सारा खर्चा। सत श्री अकाल सर। सत श्री अकाल जी। सर जिवें कि अज्ज आपां गल करने प्राइवेट स्कूलों बारे प्राइवेट स्कूलों में एडमिशन फीसा वधाई जा रही है कि फैसला सही लिता जा रहा गलत लिता जा रहा है जी। बहुत गरीब आदमी कितने पढ़ा सकता सरकारी तो पाता नहीं अगला कहना चल फ्यूचर देने वास्ते बच्चे ते प्राइवेट भर जाता पर उत्थे जो जाओ तो उत्थे तो उन्हें ना हो जाती फिर नर्सरी पहली तक पढ़ा के फिर अगला सीधे ही दूजी तीजी क्लास में सीधा सरकारी से पा देता जी। सर प्राइवेट स्कूलों के बच्चों को ना लगाने का या बच्चे को हटा के उत्थों प्राइवेट स्कूल के लगाने का की कारण है जी? कारण नहीं है जी बस महंगाई करके एक तो फीसा उन्हें बहुत है नर्सरी तो ले लो 3-3 हज़ार 4-4 हज़ार रुपया एडमिशन है जी तो बाकी किताबा बहरों लो जी ड्रैस भी बहरों लो ठीक है ड्रैस भी जी उ बनाते हैं जी उन्होंने कमीशन हो जी। सर इसलिए तुसीं प्रशासन नूं कोई सुनेहा देना चाहोगे? हाँ जी सुनेहा देना चाहिए जी जिवें उंज कहिंदे जी असीं गरीबां लई सब कुछ करांगे पर करदे कुछ नहीं खाली गल्लां नाल ही घर पूरे करदे ने कार्रवाई हो जाती है जिहड़े लीडर हैगे आ उह सब खा पी के खाली कार्रवाई करी जांदे जी। सहूलत मिलती है पर इसका की कारण है बच्चे सरकारी हटा के प्राइवेट लगा मैम इस टाइम सरकारी पूरी फैसिलिटीज नहीं है कई काफी हद तक फैसिलिटीज नहीं है इसलिए जाके प्राइवेट लाने पैंदे बच्चे जे कोई असी किसी तो पुछिए ना तो पता चलेगा सानू जिन्ना दे बच्चे पढ़ते हैं सरकारी इन्ना हुण इस टाइम डिवेलप नहीं हो रहा। सर इसलिए तुसीं प्रशासन नूं कोई सुनेहा देना चाहोगे? प्रशासन नूं मैडम जी प्रशासन नूं ही चाहिए सब कुछ अगे वधना पर इस टाइम जो माहौल है उसके अकॉर्डिंग गवर्नमेंट नूं चाहिए कि इन्हां नूं ज़्यादा डिवेलप करे होर सरकारी क्योंकि इस टाइम पंजाब जो हालात हैं कंडीशन है गरीबी दे उसके अकॉर्डिंग इन्हां नूं सरकारी नूं ज़्यादा अगे डिवेलप करना चाहिए। थैंक यू मैम। सत श्री अकाल जी। सर अज आपां ने गल करनी सरकारी ते प्राइवेट स्कूलों बारे जिवें कि देखा जा रहा सरकारी स्कूलों च बच्चों नूं हटा के प्राइवेट स्कूल दे विच लगाया जा रहा इसका की कारण है जी? फीसा जी वध जिहड़े मंग लैंदे ने लोग उस करके फिर थोड़ा जिहा फर्क पै जांदा ते नाले पढ़ाई भी घट हो रही है उत्थे इन्हां कारण करके फिर लोग हटा के प्राइवेट स्कूलों में पा लेंदे ने। सर नाल नाल देखिया जा रहा प्राइवेट स्कूलों में एडमिशन फीसा वधाई जा रही है कि फैसला सही लिता जा रहा गलत लिता जा रहा है? आम बंदे वास्ते तो गलत है जी ये भी आम बंदा नहीं कर सकता अजकल महंगाई बहुत ज़्यादा है उस हिसाब नाल थोड़ा घट ही होना चाहिए फीस वगैरह कि आम बंदे दी बजट ही आ सके। इसलिए सर तुसीं प्रशासन नूं कोई सुनेहा देना चाहोगे? यही देना चाहवांगे जी कि बच्चों की जी तुसीं एडमिशन फीस हर साल करते हो वो 5-6 महीने बाद करो कि पेरेंट्स थोड़ा बहुत अपने आप नूं सेटिंग दे नाल पैसे भर सकन। सत श्री अकाल जी। सत श्री अकाल जी। सर अज अपनी गलबात करनी है प्राइवेट और सरकारी स्कूलों बारे जिवें सरकारी स्कूल दे विच बच्चे नूं हटा के प्राइवेट स्कूल दे विच लगाया जा रहा इसका की कारण है जी? इसका कारण यह है जी अपना जो टीचर ने वह सही तरह मतलब बच्चों से कंसलट्रेट नहीं कर सकते इस करके बच्चे मतलब उन्होंने पेरेंट्स प्राइवेट कराते हैं उन्होंने
इसके फीसा डबल लेंदे ने ते अपना सरकारी नौकरी का गलत इस्तेमाल करते हैं टीचर। नाल नाल देखे यार प्राइवेट स्कूलों के विच फीसा वधाई जा रही ने, एडमिशन फीस हर एक साल लीती जा रही है, कि जायज किया जा रहा नजायज किया जा रहा है? ये नजायज है, उन्होंने पता है कि सरकारी स्कूल जिहड़े भी उत्थे कुछ है नहीं, तो बच्चों नू जिहड़े वड्डे घर के बच्चे ने साडे कोल ही आना तो मजबूर उन्हां नू ते इत्थे लगना पैना, उसका बोनस लेंदे ने। सर इसलिए तुसीं प्रशासन नू कोई सुनेहा देना चाहोगे? प्रशासन यही है कि भी अपना जिहड़ा सरकारी स्कूल का अपना लैवल आ उन्हें थोड़ा उपर चको तो अपना कुछ भी मतलब अलग इस बारे एक कमेटी बनाई जाए जो स्पैशल इसकी देखरेख हो। सत श्रीकाल जी। सर अज आप गलबात करनी सरकारी ते प्राइवेट स्कूलों बारे, जिते कि देखा जा रहा प्राइवेट स्कूलों में एडमिशन फीस बहुत ज्यादा ही बधाई जा रही है, कि फैसला जायज लिता जा रहा है नजायज लिता जा रहा है जी? नहीं, ये तो बिल्कुल ही सरासर एक गरीबों के नाल की या जरनल किसी नाल भी ये तो धोखा ही आ, क्योंकि जो हर साल असी एक साल एडमिशन असी ले ली तो अगले साल असी क्यों लीए, तो जो फीस है जो बिल्डिंग फंड असी क्यों लीए, जो बच्चा तुम जो स्कूल आ वो अपना तैयार कर रहे ना कि बच्चों का, वो तो जब तक साडा शेयर करो जो पेरेंट्स का ना, जब तक तुम हर साल उन्होंने लैके शेयर करो उसका भी बच्चों का असी शेयर पाता जी तो देवे, तो यह गलत है मेरे हिसाब से। एक सर आप गलबात करनी है जिम्मे कि एडमिशन फीस आ वो घट तो घट कि टाइम बाद में करवानी चाहिए है बच्चे? किस तरह जी एडमिशन फीस आ जी घट तो घट या वध तो वध कि साल बाद करवानी चाहिए? जो तुम बच्चा जिन्ना चिर पढ़ रहा उन्ना चिर वो वैलिड होनी चाहिए, जिम्मे पांच साल में बच्चा पढ़ाया तो बाद खत्म बस, जो अगली बार मैं नैक्सट करा तो मेरी फीस दोबारे रिन्यू कराओ। सर आप गल करते हैं सरकारी स्कूल के बारे, बच्चे सरकारी स्कूल चो हटा के प्राइवेट स्कूल लगाने का की करना, जबकि प्राइवेट के स्कूलों नालों सरकारी स्कूल बहुत वधिया पढ़ाई होंगी है तो नाल टीचर सरकारी स्कूलों में तनखाह वधिया दी जा रही, इसका की कारण है जी? कारण तो कुछ भी नहीं है, कारण है भी बहुत वड्डा, क्योंकि कई जिहड़े सर ने उन्होंने कुछ नहीं पता, कई बार अपना यूट्यूब से या वट्सअप के मैसेज आते हैं भी मैडम कुछ लिखना नहीं आता, तो यही कारण है कि जो मैडम कुछ नहीं लिखना आता तो बच्चों की पढ़ाएंगे? अपने नाल ही एक सिद्धू वाल पिंड आ, उत्थे प्रिंसीपल हैड प्रिंसीपल आ, वह 10,000 रुपया महीना स्कूल दे ना सॉरी पिंड च एक लड़की नूं ट्यूशन दे के पैसे पढ़ा मतलब पढ़ा रही आ, तो की वह जायज आ? एक प्रिंसीपल की जिहड़ी सैलरी आ वह 80,000 रुपया तो प्लस वह अपनी जेब चों बच्चों ट्यूशन पढ़ा रही है, यदा मतलब प्रिंसीपल नूं नहीं पढ़ाउणा हुंदा? तो ये कारण है ना भी जोड़े साढ़े सरकारी टीचर ने वो सही तरीके असं नहीं रख रहे ना, साढ़े जोड़े सरकारी टीचर ने वो पढ़ा रहे हैं। इसलिए सर तुम प्रशासन को कोई सुनेहा देना चाहोगे? मैं तो यही रिक्वेस्ट करूँगा कि जो एक मैडिकल सहायता एक पढ़ाई ये बिल्कुल जी फ्री करना, क्योंकि ये जोड़े साढ़े बहुत नीचे बच्चे ने वह सारे इदा ही बांझे रहे पे ने, जोड़े देखने तो भी दिल डरता। सत श्रीकाल जी। अज आप गल करनी है प्राइवेट ते सरकारी स्कूलों बारे, जिम्मे प्राइवेट स्कूलों में लुट मचाई जा रही है, फीसा बहुत ही बेनजायज लिते जा रहे हैं, कि फैसला सही लिता जा रहा गलत लिता जा रहा? यह गलत है जी फैसला बिल्कुल, प्राइवेट स्कूलों के फीस तो किताबों के पैसे तो होर एडमिशन आई कार्ड की यह फीसा बहुत गलत है नजायज है, यह नहीं होनी चाहिए, यह बंद होनी चाहिए है जी। सर नाल देख रहे आप सरकारी स्कूलों से हटा के बच्चों प्राइवेट स्कूल के लगाया जा रहा, इसका की कारण है जी? ये कारण यही है सरकार दी कमियां, जे सरकार एवें ही दिल्ली वांगू सरकार काम करती है बच्चों पढ़ाई फीसा माफ़ हो जाएगी, बच्चे आपे सरकारी स्कूल वाल शिफ्ट होना शुरू हो जाएंगे जी। इसलिए सर तुसी प्रशासन को कोई सुनेहा देना चाहोगे? यही सुनेहा देना चाहते हैं भी सरकारी स्कूलों के थोड़ी सहूलत वधाई जान, पढ़ाई का लैवल वधाया जाए तो बच्चे आपे प्राइवेट तो सरकारी वाल शिफ्ट हो जाएंगे। सत श्रीकाल जी। सर अज आप गल करनी है पटियाला शहर के बारे, इस शहर शाही मन जाता पटियाला शहर, सर इतने की खासियत है जी? पटियाले शहर की हर चीज़ खासियत है, जिमें आप ला सकते हैं परांदे हो गए पटियाले सलवारा हो गई उरे काफ़ी चीज़ा मतलब मेन मनिया जांदियां, जिमें उरे पुराने किले हो गए पटियाले दे होर काफ़ी चीज़ा है, जिमें उरे हर तरह का त्यौहार मनाया जाता है पटियाले, ग्राउंड है गेम्स हैं हर चीज़ है। सर जिमें कि आप ही गल करते हैं प्राइवेट स्कूलों के बारे, प्राइवेट स्कूलों में फीसा बढ़ा के ले जाते हैं, जितने कि लुट मचाई गई प्राइवेट स्कूलों के, कि यह सही आ सही किया जा रहा गलत किया जा रहा जी? है तो गलत भी है जी, मतलब मेन है इन्हों साल एक बार जो जेनुअन लैनी चाहिए है, मतलब जिमें वधा वधा के लेंगे थोड़ी टाइम बाद होर चीज़ का कॉम्बीनेशन ले आते। सत श्रीकाल जी। सर अब आप गल करते हैं पटियाला शहर के बारे, पटियाला शहर शाही शहर क्यों मनिया जाता जी? शाही शहर महाराजा का शहर है जी, महाराजा भुपिंदर सिंह अगौन उन्होंने हैगे वंशों अपना की कहने अमरिंदर सिंह जी है, तो बाकी लोकेशन सब कुछ वधिया। सर
पटियाला शहर दे विच होर की चीज मशहूर है इत्थे दी? गुरुद्वारा साहब हैगे हैं, इतिहासिक हैं, गुरु तेग बहादुर साहब दे बहादुरगढ़ हैगा, मतलब सारा कुछ ही बेस्ट हैगा। पटियाला शहर दे विच महल भी हैगे ने सर, केड़े-केड़े महल ने तुसीं दस सकदे हो जी? शीश महल आ गया जी, किला चौंक मेन हैगा, महाराजा विरासती है। सत श्री अकाल जी। सर अज आप गल करते हैं पटियाला शहर के बारे, पटियाला शहर नूं शाही शहर क्यों मनिया जाता जी? मैडम पटियाला शहर नूं पटियाला शहर इसलिए मनाया क्योंकि पटियाले विच तुहानूं पता ही है पटियाला पटियाले वासियां दे दिल दिमाग पटियाला सलवार पटियाला जुत्ती पटियाला पैग बहुत ज्यादा मशहूर मनिया जाता पटियाला। ਜਿਵੇਂ ਕਿਸੇ ਨਾਲ ਨਾਲ ਦੇਖ ਰਹੇ ਆਪਾਂ ਆਪਣੇ ਦੇਸ਼ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਲੁੱਟ ਮਚਾਰ ਕੇ ਸਕੂਲਾਂ ਨੇ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜੋ ਫੀਸਾਂ ਵਧਾ ਕੇ ਲਿੱਤੀਆਂ ਨੇ, ਆਈ ਸਾਲ ਐਡਮਿਸ਼ਨ ਫੀਸ ਲਿੱਤੀ ਜਾ ਰਹੀ ਹੈ, ਕਿ ਉਹ ਜਾਇਜ਼ ਕੀਤਾ ਜਾ ਰਿਹਾ ਨਾਜਾਇਜ਼ ਕੀਤਾ ਜਾ ਰਿਹਾ? ਮੈਂ ਵੀ ਕਹੂੰਗਾ ਅਤੇ ਜਿਹੜਾ ਆਪਣੇ ਦੁਨੀਆਂ ਦਾ ਹਰ ਇੱਕ ਬੰਦਾ ਕਹੂਗਾ ਉਹ ਇਹੀ ਕਹੂ ਆਂਸਰ ਦੇਊਗਾ ਵੀ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਇਹ ਲੁੱਟ ਆ ਦਿਨ ਤੋਂ ਦਿਨ ਜਾਇਜ਼ ਵੱਧ ਹੀ ਜਾ ਰਹੀ ਹੈ ਜੀ, ਇਹਨੂੰ ਬੰਦ ਕਰਨਾ ਚਾਹੀਦਾ। ਮੈਡਮ ਬਹੁਤ ਨਜਾਇਜ਼ ਹੋ ਰਿਹਾ ਜੋ ਧੱਕਾ ਹੋ ਰਿਹਾ। ਪਟਿਆਲਾ ਸ਼ਹਿਰ ਦੇ ਵਿੱਚ ਕੋਈ ਹੋਰ ਇਹ ਜੀ ਖਾਸੀਅਤ ਹੈਗੀ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੋਗੇ ਗੱਲਬਾਤ ਸਾਡੇ ਨਾਲ? ਮੈਡਮ ਪਟਿਆਲਾ ਸ਼ਹਿਰ ਦੇ ਕੀ ਸਾਂਝੇ ਕਰੀਏ, ਬਹੁਤ ਜ਼ਿਆਦਾ ਮਸ਼ਹੂਰ ਆ ਪਟਿਆਲਾ। ਸਰ ਸੁਣਿਆ ਕਿ ਇੱਥੇ ਮਹਿਲ ਵੀ ਹੈਗੇ ਨੇ, ਸਰ ਇੱਥੇ ਜੋ ਮਹਿਲ ਨੇ ਕੀ ਉਹਨਾਂ ਦੇ ਨਾਮ ਦੱਸ ਸਕਦੇ ਹੋ ਜੀ? ਸ਼ੀਸ਼ ਮਹਿਲ ਮੈਡਮ, ਹਾਂਜੀ ਹਾਂਜੀ, ਸ਼ੀਸ਼ ਮਹਿਲ ਹੈ ਜੋ ਜ਼ਿਆਦਾ ਮਸ਼ਹੂਰ ਹੈ। ਪਿੱਛੇ ਜੇ ਆਪਾਂ ਤੁਹਾਨੂੰ ਪਤਾ ਹੀ ਹੋਣਾ ਹੈਰੀਟੇਜ ਮੇਲਾ ਲੱਗਿਆ ਸੀ, ਬਹੁਤ ਜ਼ਿਆਦਾ ਫੇਮਸ ਸੀ ਜੀ, ਬਹੁਤ ਲੋਕ ਆਏ ਨੇ ਜੀ ਉੱਥੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਮੈਮ ਅੱਜ ਅਸੀਂ ਗੱਲ ਕਰਨੀ ਹੈ ਪ੍ਰਾਈਵੇਟ ਸਕੂਲਾਂ ਬਾਰੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਐਡਮਿਸ਼ਨ ਫੀਸ ਬਹੁਤ ਜ਼ਿਆਦਾ ਵਧਾ ਕੇ ਲਿੱਤੀ ਜਾ ਰਹੀ ਹੈ, ਕਿ ਜਾਇਜ਼ ਕੀਤਾ ਜਾ ਰਿਹਾ ਨਾਜਾਇਜ਼ ਕੀਤਾ ਜਾ ਰਿਹਾ? ਇਹ ਨਾਜਾਇਜ਼ ਹੈ ਜੀ ਸਾਰਾ, ਨਾਲ ਨਾਲ ਕਾਪੀਆਂ ਕਿਤਾਬਾਂ ਦੇ ਰੇਟ ਵੀ ਵਧਾਏ ਜਾ ਰਹੇ ਨੇ, ਕੀ ਇਹ ਸਹੀ ਹੋ ਰਿਹਾ ਜੀ? ਨਹੀਂ ਜੀ, ਇਹ ਵੀ ਗਲਤ ਹੈ। ਤੇ ਆਪਾਂ ਮੈਮ ਦੇਖ ਰਹੇ ਹਾਂ ਕਿ ਜਿਵੇਂ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਹਟਾ ਕੇ ਪ੍ਰਾਈਵੇਟ ਸਕੂਲ ਦੇ ਵਿੱਚ ਲਗਾਇਆ ਜਾ ਰਿਹਾ, ਇਸ ਦਾ ਕੀ ਕਾਰਨ ਬਣਦਾ ਕਿ ਬੱਚਿਆਂ ਨੂੰ ਸਰਕਾਰੀ 'ਚ ਹਟਾ ਕੇ ਪ੍ਰਾਈਵੇਟ ਸਕੂਲ ਦੇ ਵਿੱਚ ਲਾਉਣ ਦੀ ਨੌਬਤ ਆ ਰਹੀ ਹੈ ਜੀ? ਇਹ ਤਾਂ ਹੁਣ ਮੈਡਮ ਮੈਨੂੰ ਪਤਾ ਨਹੀਂ ਹੈ ਕੁਛ ਵੀ, ਪੇਰੈਂਟਸ ਦੀ ਆਪਣੀ ਆਪਣੀ ਥਿੰਕਿੰਗ ਆ ਵੀ ਬੱਚੇ ਅੱਛੀ ਸਕੂਲਾਂ 'ਚ ਪੜ੍ਹਨਗੇ ਤਾਂ ਅੱਛੇ ਉਹਨਾਂ ਨੂੰ ਐਜੂਕੇਸ਼ਨ ਮਿਲੇਗੀ। ਜਿੱਦਾਂ ਮੈਮ ਤੁਸੀਂ ਆਪਣੇ ਪਟਿਆਲਾ ਸ਼ਾਹੀ ਸ਼ਹਿਰ ਦੇ ਵਿੱਚ ਰਹਿ ਰਹੇ ਹੋ, ਇਸ ਸ਼ਹਿਰ ਨੂੰ ਪਟਿਆਲਾ ਸ਼ਾਹੀ ਸ਼ਹਿਰ ਕਿਉਂ ਕਿਹਾ ਜਾਂਦਾ ਜੀ? ਇਹ ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਹੈ, ਇਸ ਕਰਕੇ ਵਿਰਾਸਤੀ ਸ਼ਹਿਰ ਹੋਣ ਕਰਕੇ ਕਿਹਾ ਜਾਂਦਾ ਹੈ। ਇੱਥੇ ਮੈਮ ਹੋਰ ਕੀ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਮਸ਼ਹੂਰ ਮੰਨੀਆਂ ਜਾਂਦੀਆਂ ਨੇ ਜੀ? ਪਟਿਆਲਾ ਦੇ ਨਾਲੇ ਪਟਿਆਲਾ ਪੈਗ, ਪਟਿਆਲਾ ਪੱਗ, ਪਰਾਂਦੇ, ਫੁਲਕਾਰੀ, ਜੁੱਤੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਅੱਜ ਆਪਾਂ ਗੱਲ ਕਰਨੀ ਆ ਪਟਿਆਲਾ ਸ਼ਹਿਰ ਦੇ ਬਾਰੇ, ਜਿਹੜਾ ਪਟਿਆਲਾ ਸ਼ਹਿਰ ਇਹਨੂੰ ਸ਼ਾਹੀ ਕਿਉਂ ਮੰਨਿਆ ਜਾਂਦਾ ਜੀ? ਇੱਥੋਂ ਦੇ ਬਾਗ ਜਿਹੜੀਆਂ ਇੱਥੇ ਦੀਆਂ ਸਾਈਟਸ ਨੇ ਜਿਵੇਂ ਸ਼ੀਸ਼ ਮਹਿਲ ਹੋ ਗਿਆ, ਕਿਲ੍ਹਾ ਹੋ ਗਿਆ, ਇਹਨਾਂ ਕਰਕੇ। ਮੈਮ ਇੱਥੋਂ ਪਟਿਆਲਾ ਸ਼ਹਿਰ ਦੇ ਵਿੱਚ ਹੋਰ ਕੋਈ ਇਹੋ ਜਿਹੀ ਚੀਜ਼ ਹੈਗੀ ਜਿਹੜੀ ਬਹੁਤ ਜ਼ਿਆਦਾ ਮਸ਼ਹੂਰ ਅਤੇ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ ਜੀ? ਇੱਥੇ ਦੀਆਂ ਮਾਰਕੀਟਸ ਲਗਾ ਲਓ, ਕਿਉਂਕਿ ਲੋਕ ਬਾਹਰੋਂ ਆਉਂਦੇ ਨੇ ਉਰੇ ਸ਼ੋਪਿੰਗ ਕਰਨ ਵਾਸਤੇ, ਤਾਂ ਇਹੀ ਨੇ ਜ਼ਿਆਦਾ ਤਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਰ ਅੱਜ ਆਪਾਂ ਗੱਲ ਕਰਦੇ ਹਾਂ ਪਟਿਆਲਾ ਸ਼ਹਿਰ ਦੇ ਬਾਰੇ, ਪਟਿਆਲਾ ਸ਼ਹਿਰ ਨੂੰ ਸ਼ਾਹੀ ਸ਼ਹਿਰ ਕਿਉਂ ਮੰਨਿਆ ਜਾਂਦਾ ਜੀ? ਪੁਰਾਣੇ ਟਾਈਮ ਤੋਂ ਇੱਥੇ ਰਾਜੇ ਮਹਾਰਾਜਿਆਂ ਦਾ ਰਾਜ ਸੀਗਾ, ਕਹਿਣਾ ਆਪਣਾ ਮਹਾਰਾਜਾ ਭੁਪਿੰਦਰ ਸਿੰਘ ਜੀ ਕਾਫੀ ਫੇਮਸ ਸੀਗੇ ਇੱਥੇ ਦੇ। ਜਿਵੇਂ ਅੰਗਰੇਜ਼ਾਂ ਦੇ ਟਾਈਮ ਦੀ ਗੱਲਾਂ ਹੋਣੀਆਂ, ਉਸ ਟਾਈਮ ਟ੍ਰੇਨ ਜਿੱਤੀ ਸੀਗੀ ਮਹਾਰਾਜਾ ਸਾਹਿਬ ਨੇ, ਸ਼ਿਮਲੇ ਦੇ ਵਿੱਚ ਜੋ ਰੇਸ ਹੋਈ ਸੀਗੀ ਉਹ ਜਿੱਤੀ ਸੀਗੀ, ਪਰ ਉਹਨਾਂ ਕਰਕੇ ਪਟਿਆਲਾ ਇੱਕ ਖਾਸ ਹੱਬ ਬਣ ਗਿਆ। ਪਟਿਆਲੇ ਦੇ ਵਿੱਚ ਕਾਫੀ ਗੇਟ ਹੁੰਦੇ ਸੀਗੇ, ਸ਼ੇਰਾਂ ਵਾਲਾ ਗੇਟ, ਨਾਭਾ ਗੇਟ, ਫਿਰ ਮਹਿਲ ਆ ਗਏ ਆਪਣੇ ਕੋਲ, ਇਹ ਪਿੱਛੇ ਆਪਣਾ ਕਿਲ੍ਹਾ ਚੌਂਕ ਹੈ, ਸ਼ੀਸ਼ ਮਹਿਲ ਹੈ, ਪੁਰਾਣੀ ਰਿਆਸਤਾਂ ਨੇ ਉੱਥੇ ਰਹਿਣ ਦੇ ਰਾਜੇ ਮਹਾਰਾਜਿਆਂ ਦੇ ਜੋ ਹੁੰਦੇ ਸੀਗੇ। ਉਸ ਤੋਂ ਇਲਾਵਾ ਪਟਿਆਲਾ ਕਾਫੀ ਫੇਮਸ ਹੈ, ਪਟਿਆਲਾ ਸ਼ਾਹੀ ਪੱਗ, ਪਟਿਆਲਾ ਸਲਵਾਰ, ਪਟਿਆਲੇ ਦੇ ਪਰਾਂਦੇ, ਪਟਿਆਲੇ ਦੀ ਪੰਜਾਬੀ ਜੁੱਤੀ, ਅਤੇ ਸਭ ਤੋਂ ਮਸ਼ਹੂਰ ਮੁੰਡਿਆਂ ਦੇ ਵਿੱਚ ਪਟਿਆਲਾ ਪੈਗ। ਸਰ ਇੱਕ ਨਾਲ ਨਾਲ ਆਪਾਂ ਦੇਖ ਰਹੇ ਆਪਣੇ ਪੰਜਾਬ ਦੇ ਵਿੱਚੋਂ ਪੰਜਾਬੀ ਮਾਂ ਬੋਲੀ ਵਿਸਰਦੀ ਜਾ ਰਹੀ ਆ, ਕਿ ਸਰ ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਮਾਂ ਬੋਲੀ ਵਿਸਰਦੀ ਆ ਰਹੀ, ਕੀ ਇਹ ਸਹੀ ਹੋ ਰਿਹਾ ਸਰ? ਨਹੀਂ, ਸਹੀ ਤਾਂ ਨਹੀਂ ਹੋ ਰਿਹਾ, ਕਿਉਂਕਿ ਜੋ ਮਾਂ ਬੋਲੀ ਹੁੰਦੀ ਆ, ਚਾਹੇ ਕਿਸੇ ਵੀ ਕੰਟਰੀ ਦੀ ਹੋਵੇ, ਕਿਸੇ ਸਟੇਟ ਦੀ ਹੋਵੇ, ਮਾਂ ਬੋਲੀ ਤਾਂ ਮਾਂ ਬੋਲੀ ਹੁੰਦੀ ਆ। ਇਹ ਆਪਣੇ ਜੋ ਪੋਲੀਟੀਕਲ ਸਿਸਟਮ ਹੈ, ਐਜੂਕੇਸ਼ਨ ਸਿਸਟਮ ਹੈ, ਪ੍ਰੋਪਰ ਨਹੀਂ ਹੈਗਾ। ਜਿਵੇਂ ਹੁਣ ਸਰਕਾਰੀ ਨੌਕਰੀਆਂ ਹੁੰਦੀਆਂ ਨੇ, ਉਹ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਐਗਜ਼ਾਮ ਦਿਓ, ਟਾਈਪਿੰਗ ਇੰਗਲਿਸ਼ 'ਚ ਆਉਣੀ ਚਾਹੀਦੀ ਹੈ। ਹੁਣ ਜੇ ਬੱਚਿਆਂ ਨੂੰ CBSE ਪੈਟਰਨ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਪੰਜਾਬੀ ਨਹੀਂ ਹੈਗੀ। ਜਦੋਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਆਪਾਂ ਫੋਰਨ ਦੇ ਵਿੱਚ ਭੇਜਣ ਦੇ ਜਾਂ CBSE ਪੈਟਰਨ ਦੇ ਅਕੋਰਡਿੰਗ ਆਪਣਾ ਪ੍ਰੋਪਰ ਤਰੀਕਾ ਨਹੀਂ ਹੁੰਦਾ, ਤਾਂ ਮਾਂ ਬੋਲੀ ਤਾਂ ਵਿੱਚ ਤਾਂ ਵਿਸਰਨਾ ਹੋਏਗਾ ਹੀ ਉਹਨਾਂ ਦਾ। ਅਗਰ ਪ੍ਰੋਪਰ ਤਰੀਕੇ ਦੇ ਨਾਲ ਬੱਚਿਆਂ ਨੂੰ ਪਹਿਲਾਂ ਤੋਂ ਹੀ ਕਰਾਂਗੇ ਤਾਂ ਮਾਂ ਬੋਲੀ ਦੇ ਨਾਲ ਆਪ ਹੀ ਲੱਗਣਗੇ ਬੱਚੇ। ਸਰ ਤੁਸੀਂ ਹੁਣ ਦੀ ਨਵੀਂ ਜਨਰੇਸ਼ਨ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਪੰਜਾਬ ਦੇ ਲਈ, ਪੰਜਾਬੀ ਮਾਂ ਬੋਲੀ ਦੇ ਲਈ? ਹਾਂ, ਨਵੀਂ ਜਨਰੇਸ਼ਨ ਨੂੰ ਤਾਂ ਇਹੀ ਹੈ ਕਿ ਕਿਸੇ ਵੀ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਨਹੀਂ ਆਉਣ। ਪੋਲੀਟੀਕਲ ਦੇ ਵਿੱਚ ਕੀ ਚਾਹੁੰਦੇ ਨੇ ਵੀ ਨਾ ਐਜੂਕੇਟ ਹੋਣ ਅਤੇ ਨਾ ਹੀ ਲੋਕਾਂ ਦਾ ਤਰੱਕੀ ਹੋਵੇ। ਜੇ ਬੱਚੇ ਐਜੂਕੇਟਡ ਹੋਣਗੇ, ਵਧੀਆ ਤਰੀਕੇ ਦੇ ਨਾਲ ਉਹ ਆਪਣਾ ਦੇਖਣਗੇ, ਆਸ ਪਾਸ ਦਾ ਮਾਹੌਲ ਦੇਖਣਗੇ,
ਵਧੀਆ ਲੋਕਾਂ ਨੂੰ ਚੁਣਨਗੇ ਉਸ ਕਰਕੇ ਨਸ਼ਿਆਂ ਤੋਂ ਦੂਰ ਰਹਿਣਗੇ ਉਹ ਵਧੀਆ ਰਹੇਗਾ ਸਿਸਟਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰ ਅੱਜ ਆਪਾਂ ਗੱਲ ਕਰਨੀ ਆ ਪਟਿਆਲਾ ਸ਼ਹਿਰ ਦੇ ਬਾਰੇ ਪਟਿਆਲਾ ਸ਼ਹਿਰ ਨੂੰ ਸ਼ਾਹੀ ਸ਼ਹਿਰ ਕਿਉਂ ਮੰਨਿਆ ਜਾਂਦਾ ਸਰ ਇੱਥੇ ਦੀਆਂ ਕੀ ਕੀ ਚੀਜ਼ਾਂ ਨੇ ਜੋ ਬਹੁਤ ਹੀ ਮਸ਼ਹੂਰ ਮੰਨੀਆਂ ਜਾਂਦੀਆਂ ਨੇ ਇਹ ਤਾਂ ਪਟਿਆਲਾ ਸ਼ਹਿਰ ਦਾ ਜੀ ਇੱਕ ਤਾਂ ਪਟਿਆਲਾ ਪੈਗ ਬੜਾ ਮਸ਼ਹੂਰ ਕਿਹਾ ਜਾਂਦਾ ਇੱਕ ਉਰੇ ਦਾ ਸਲਵਾਰ ਸੂਟ ਪਟਿਆਲਾ ਸੂਟ ਜੇ ਬਾਰੇ ਪਟਿਆਲੇ ਦੀ ਜੁੱਤੀਆਂ ਬਾਰੇ ਰਿਆਸਤੀ ਸ਼ਹਿਰ ਹੈ ਜੀ ਪਟਿਆਲਾ ਬਾਗਾਂ ਦਾ ਸ਼ਹਿਰ ਹੈ ਇਹੀ ਖੂਬਸੂਰਤੀ ਹੁੰਦੇ ਨੇ ਸੀਐਮ ਦਾ ਸੀਐਮ ਹਾਊਸ ਹੈ ਜੀ ਬਾਕੀ ਪੜ੍ਹਾਈ ਲਿਖਾਈ ਗਈ ਇਸ ਮਸਲੇ 'ਚ ਪਟਿਆਲਾ ਬਹੁਤ ਵਧੀਆ ਐਜੂਕੇਸ਼ਨ ਕੇ ਹਿਸਾਬ 'ਚ ਬਹੁਤ ਵਧੀਆ ਹੈ ਜੀ ਪੰਜਾਬੀ ਯੂਨੀਵਰਸਿਟੀ ਕਾਲਜ ਨੇ ਛੋਟਾ ਸ਼ਹਿਰ ਹੈ ਪ੍ਰਦੂਸ਼ਣ ਘੱਟ ਹੈ ਸੜਕਾਂ ਵਧੀਆ ਬਣ ਗਈਆਂ ਨੇ ਬਾਈਪਾਸ ਟ੍ਰੈਫਿਕ ਦੀ ਸਮੱਸਿਆ ਕੁਝ ਹੱਦ ਤੱਕ ਹੱਲ ਹੋ ਗਈਆਂ ਅਤੇ ਜੋ ਵੀ ਆਉਂਦਾ ਉਹ ਪਟਿਆਲੇ ਦਾ ਹੀ ਹੋ ਕੇ ਰਹਿ ਜਾਂਦਾ ਮੈਂ ਵੀ ਬਾਹਰੋਂ ਹੀ ਆਇਆ ਪਰ ਮੈਂ ਵੀ ਪਟਿਆਲੇ ਦਾ ਹੀ ਹੋ ਗਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਮ ਜਿੱਦਾਂ ਕਿ ਅੱਜ ਆਪਾਂ ਗੱਲ ਕਰਨੀ ਆ ਪਟਿਆਲਾ ਸ਼ਹਿਰ ਦੇ ਬਾਰੇ ਪਟਿਆਲਾ ਸ਼ਹਿਰ ਨੂੰ ਸ਼ਾਹੀ ਸ਼ਹਿਰ ਕਿਉਂ ਮੰਨਿਆ ਜਾਂਦਾ ਜੀ ਕਿਉਂਕਿ ਇੱਥੇ ਰਾਜ ਦਾ ਸ਼ਹਿਰ ਹੈਗਾ ਪੁਰਾਣਾ ਪ੍ਰਤਨ ਸੱਭਿਆਚਾਰ ਹੈ ਇੱਥੇ ਹੈਗਾ ਜਿਵੇਂ ਕਿ ਮੈਮ ਆਪਾਂ ਗੱਲ ਕਰਨੀ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਇਹੋ ਜਿਹੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੋ ਬਹੁਤ ਜ਼ਿਆਦਾ ਫੇਮਸ ਮੰਨੀਆਂ ਜਾਂਦੀਆਂ ਨੇ ਜੀ ਫੇਮਸ ਇੱਥੇ ਜੁੱਤੀ ਹੋ ਗਈ ਹੈ ਫੁਲਕਾਰੀ ਹੋ ਗਈ ਅਤੇ ਸੂਟ ਵਗੈਰਾ ਹੋ ਗਏ ਇੱਥੇ ਦੇ ਕੀ ਮੈਮ ਇੱਥੇ ਜਿਹੜੀ ਦੁਨੀਆ ਮੰਨੇ ਸੁਣਿਆ ਗਿਆ ਕਿ ਦੁਨੀਆ ਬਹੁਤ ਦੂਰ ਦੂਰ ਤੋਂ ਘੁੰਮਣ ਦੇ ਲਈ ਆਉਂਦੀ ਹੈ ਇਹੋ ਜਿਹੀ ਕੀ ਖਾਸੀਅਤ ਹੈ ਜਿਹੜੀ ਦੁਨੀਆ ਦੂਰ ਦੂਰ ਤੋਂ ਘੁੰਮਣ ਦੇ ਲਈ ਦੇਖਣ ਦੇ ਲਈ ਆਉਂਦੀ ਆ ਕਾਫੀ ਚੀਜ਼ਾਂ ਮਤਲਬ ਕਿ ਇੱਥੇ ਮਿਲਦੀਆਂ ਦੇਖਣ ਨੂੰ ਗੱਲ ਜੀ ਸਤਿ ਸ਼੍ਰੀ ਅਕਾਲ ਜੀ ਮੈਮ ਅੱਜ ਆਪਾਂ ਗੱਲ ਕਰਨੀ ਆ ਪਟਿਆਲਾ ਸ਼ਹਿਰ ਦੇ ਬਾਰੇ ਪਟਿਆਲਾ ਸ਼ਹਿਰ ਨੂੰ ਸ਼ਾਹੀ ਸ਼ਹਿਰ ਕਿਉਂ ਮੰਨਿਆ ਜਾਂਦਾ ਜੀ ਹਾਂਜੀ ਇੱਥੇ ਦੀਆਂ ਚੀਜ਼ਾਂ ਬਹੁਤ ਮਸ਼ਹੂਰ ਹੈ ਜੀ ਕਿਹੜੀ ਕਿਹੜੀ ਚੀਜ਼ਾਂ ਮੈਮ ਜੋ ਬਹੁਤ ਜ਼ਿਆਦਾ ਮਸ਼ਹੂਰ ਮੰਨੀ ਜਾਂਦੀ ਆ ਕੱਪੜਾ ਹੋ ਗਿਆ ਜਿਵੇਂ ਬਾਜ਼ਾਰ ਲੱਗਦੇ ਆ ਬਹੁਤ ਵਧੀਆ ਪਟਿਆਲਾ ਸ਼ਾਹੀ ਸਲਵਾਰਾਂ ਬਹੁਤ ਵਧੀਆ ਕੋਈ ਹੋਰ ਇੱਦਾਂ ਦੀ ਚੀਜ਼ ਮੈਮ ਜੋ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਹੋ ਤੁਸੀਂ ਇੱਥੇ ਘੁੰਮਣ ਦੇ ਲਈ ਆਏ ਹੋ ਦੇਖਣ ਦੇ ਲਈ ਆਏ ਹੋ ਅਸੀਂ ਜੁੱਤੀ ਦੇਖਣ ਆਏ ਹਾਂ ਪਟਿਆਲੇ ਦੀ ਜੁੱਤੀ ਬਹੁਤ ਵਧੀਆ ਜਿਵੇਂ ਕਿ ਅੱਜ ਅਸੀਂ ਸ਼ਹਿਰ ਪਟਿਆਲਾ ਦੇ ਵਿੱਚ ਪਹੁੰਚ ਕੇ ਗੱਲਬਾਤ ਕੀਤੀ ਸੀ ਆਮ ਜਨਤਾ ਦੇ ਨਾਲ ਜਿੱਥੇ ਕਿ ਅੱਜ ਅਸੀਂ ਕੁਝ ਸੱਚੀਆਂ ਕੁਝ ਮਿੱਠੀਆਂ ਅਤੇ ਕੁਝ ਖੱਟੀਆਂ ਗੱਲਾਂ ਕੀਤੀਆਂ ਆਮ ਜਨਤਾ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੁਣ ਮੈਨੂੰ ਦੇ ਇਜਾਜ਼ਤ ਮੈਂ ਹਰਪ੍ਰੀਤ ਕੌਰ ਕੈਮਰਾਮੈਨ ਅਮਰੀ ਦੇ ਨਾਲ ਤੁਸੀਂ ਦੇਖਦੇ ਰਹੋ ਪੰਜਾਬ ਟੀਵੀ